अच्छा भाई, अक्सर ਹੁੰਦਾ ਹਨਾ ਕਿ ਪਿੰਡਾਂ ਦੇ ਵਿੱਚ ਜੇ ਮੁੰਡਾ ਨਸ਼ਾ ਕਰਦਾ ਕਹਿੰਦੇ ਵਿਆਹ ਕਰ ਦੋ। ਤੁਹਾਡਾ ਜਿਹੜੇ ਵਿਆਹ ਹੋਇਆ ਤੁਹਾਡਾ ਕਿਹੜੇ ਹਾਲਾਤਾਂ 'ਚ ਹੋਇਆ ਜਦੋਂ ਤੁਸੀਂ ਇਹ ਲਾਈਨ ਦੇ ਵਿੱਚ ਸੀਗੇ ਜਾਂ ਜਦੋਂ ਤੁਸੀਂ ਬਾਹਰ ਆ ਗਏ ਸੀਗੇ? ਨਹੀਂ, ਉਦੋਂ ਪਤਾ ਘੱਟ ਸੀ। ਹਾਂ, ਘਰਦਿਆਂ ਨੂੰ ਪਤਾ ਨਹੀਂ ਸੀ ਉਦੋਂ? ਸ਼ੱਕ ਸੀ ਪਰ ਇੰਨਾ ਕਲੀਅਰ ਨਹੀਂ ਸੀ ਕਿਉਂਕਿ ਮੈਂ ਪਟਿਆਲੇ ਰਹਿੰਦਾ ਸੀ, ਸ਼ਨੀਵਾਰ ਐਤਵਾਰ ਪਿੰਡ ਆਉਂਦਾ ਸੀ। ਉਹਨਾਂ ਬਾਪੂ ਜੀ ਦੀ ਡੈਥ ਹੋ ਗਈ ਸੀ ਪਹਿਲਾਂ, ਹਨਾ, ਬੀਬੀ ਨੂੰ ਇੰਨਾ ਨਹੀਂ ਸੀ ਸਮਝ ਆਉਂਦੀ। ਰਾਤ ਨੂੰ ਘਰੇ ਆਉਣਾ, ਪੈਸੇ ਥੋੜ੍ਹੇ ਬਹੁਤੇ ਜਿੰਨੇ ਮਿਲਣੇ ਅਤੇ ਨਹੀਂ ਤਾਂ ਬਾਹਰੇ ਜਗਾੜ ਕਰਦੇ ਰਹਿੰਦੇ ਸੀ। ਅਤੇ ਉਹ ਫਿਰ ਵਿਆਹ ਤੋਂ ਬਾਅਦ ਪਤਾ ਲੱਗਿਆ, ਜਦੋਂ ਹਫ਼ਤੇ ਕੁ ਬਾਅਦ ਬਾਥਰੂਮ 'ਚ ਗਿਰਿਆ ਪਿਆ, ਦਰਵਾਜ਼ਾ ਤੋੜ ਕੇ ਕੱਢ ਰਹੇ ਹੈ, ਐਂ ਹੋਣ ਲੱਗਿਆ, ਫਿਰ ਪਤਾ ਲੱਗਿਆ। ਕਦੇ ਇੱਦਾਂ ਦੀ ਨੌਬਤ ਵੀ ਆਈ ਹੈ ਵੀ ਭਾਬੀ ਹੋਰਾਂ ਨੇ ਕਿਹਾ ਹੋਵੇ ਨਹੀਂ ਯਾਰ, ਕਦੇ ਗੱਲ ਫੈਸਲੇ ਤੱਕ ਆਈ ਹੋਵੇ ਮੁੰਡਾ ਨਸ਼ਾ ਕਰਦਾ ਜੀ ਅਸੀਂ ਕੁੜੀ ਨਹੀਂ ਰੱਖਣੀ ਇੱਥੇ, ਅਸੀਂ ਇੱਦਾਂ ਕਰਨਾ? ਬਹੁਤ ਵਾਰ, ਉਹ ਇੱਕ ਵਾਰ ਨਹੀਂ ਆਉਂਦੀ ਮੈਨੂੰ ਲੱਗਦਾ, ਉਹ ਇਕੱਲੇ ਮੇਰੇ ਇੱਕ ਹਰੇਕ ਅਡਿਕਸ਼ਨ ਅਡਿਕਟ ਹੈ ਜਿਹੜਾ ਉਹਦੇ ਆਉਂਦੀ ਹੈ ਕਿਉਂਕਿ ਮਤਲਬ ਸਾਨੂੰ ਸਮਝ ਇੰਨੀ ਕਿ ਇਹ ਤਾਂ ਛੱਡ ਦੂਗਾ, ਕੁੜੀ ਨੂੰ ਲੈ ਆਓ ਫਿਰ ਇਹ ਸੁਧਰ ਜੂਗਾ, ਫਿਰ ਇਹਨੂੰ ਸੱਟ ਵੱਜੂ, ਇਹ ਤੋਂ ਬੱਚੇ ਇਹਦੇ ਅਲੱਗ ਕਰ ਲਓ ਫਿਰ ਸੱਟ ਵੱਜੂ। ਅਸਲ 'ਚ ਮਸਲਾ ਨਹੀਂ ਹੁੰਦਾ, ਜੇ ਐਂ ਹੋਵੇ ਤਾਂ ਆਪਾਂ ਸਾਰੇ ਨਸ਼ੇੜੀਆਂ ਨੂੰ ਕੁੱਟ ਕੇ ਹਨਾ ਉਹਨੂੰ ਘਰਦਿਆਂ ਤੋਂ ਅਲੱਗ ਕਰਕੇ ਉਹਨਾਂ ਨੂੰ ਠੀਕ ਕਰ ਦਈਏ, ਇਹ ਮਸਲਾ ਨਹੀਂ। ਮਸਲਾ ਇਹ ਬਿਮਾਰੀ ਹੈ ਜਿਵੇਂ ਬਾਕੀ ਸ਼ੂਗਰ ਜਾਂ ਮਾਨਸਿਕ ਜਿਹੜੀਆਂ ਡਿਪਰੈਸ਼ਨ ਨੇ ਹਨਾ, ਉਹਨਾਂ ਦੀ ਬਿਮਾਰੀਆਂ ਵਰਗੀ ਇਹ ਬਿਮਾਰੀ ਹੈ। ਇਹਨੂੰ ਮਰੀਜ਼ ਵਾਂਗੂ ਹੀ ਜਦੋਂ ਆਪਾਂ ਉਹਨੂੰ ਟ੍ਰੀਟ ਕਰਦੇ ਹਾਂ, ਉਹਨੂੰ ਸਮਝਦੇ ਹਾਂ, ਉਹਨੂੰ ਪਤਾ ਲੱਗਦਾ। ਅਸਲ 'ਚ ਸਾਨੂੰ ਵੀ ਪਤਾ ਹੋਣਾ ਚਾਹੀਦਾ ਇਹ ਮਰੀਜ਼ ਹੈ ਅਤੇ ਮਰੀਜ਼ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਮੈਂ ਯਾਰ ਬਿਮਾਰ ਹਾਂ ਹਨਾ, ਮੈਨੂੰ ਨਸ਼ੇ ਦੀ ਬਿਮਾਰੀ ਹੈ ਅਤੇ ਮੈਂ ਇਹ ਬਿਮਾਰੀ ਮੇਰੇ ਹਮੇਸ਼ਾ ਨਾਲ ਰਹਿਣੀ ਹੈ, ਮੈਂ ਤਾਂ ਬਚ ਕੇ ਹੀ ਰਹਿ ਸਕਦਾ, ਮਤਲਬ ਇਹਨੂੰ ਭੁੱਲ ਨਹੀਂ ਸਕਦਾ। ਜੇ ਕੋਈ ਕਹੇ ਕਿ ਮੈਂ ਚੜ੍ਹ ਤਾਂ ਮੈਨੂੰ ਤਾਂ ਹੁਣ ਲੱਗਣਾ ਹੀ ਨਹੀਂ, ਇਹ ਦੁਬਾਰੇ ਫਿਰ ਫਸ ਜਾਂਦਾ। ਬੜੀ ਮਤਲਬ ਹੋਰ ਤਰ੍ਹਾਂ ਦੀ ਸਾਈਕੋਲੋਜੀ ਆ ਮਿਲੀ ਦੀ ਜੇ ਤੁਸੀਂ, ਹਾਂ ਮਤਲਬ ਜੇ ਜਿਹੜਾ ਬੰਦਾ ਨੌਨ ਅਡਿਕਟ ਹੈ ਉਹਨੂੰ ਲੱਗੂ ਇਹ ਪਾਗਲ ਹੈ ਵੀ ਐਂ ਕਿਵੇਂ ਹੋ ਜੂ, ਤੂੰ ਛੱਡਤਾ ਤੈਨੂੰ ਦਰਦ ਨਹੀਂ ਹੁੰਦਾ ਹੁਣ, ਮਤਲਬ ਤੂੰ ਚੰਗਾ ਭਲਾ ਕੰਮ ਕਰਦਾ ਤੈਨੂੰ 6 ਮਹੀਨੇ ਹੋ ਗਏ ਹੁਣ ਤੂੰ ਕਿਉਂ ਕਰ ਲਏਗਾ, ਹੈਨਾ। ਉਹਨੇ ਪਹਿਲਾਂ ਵੀ ਇੰਨਾ ਕੁਛ ਮਾੜਾ ਦੇਖਿਆ ਹੁੰਦਾ, ਬੱਚਿਆਂ ਤੋਂ ਕੁੱਟ ਖਾਧੀ ਹੁੰਦੀ ਹੈ, ਗਵਾਂਢੀਆਂ ਤੋਂ ਕੁੱਟ ਖਾਧੀ, ਨਾਲੀਆਂ 'ਚੋਂ ਚੱਕਿਆ ਹੁੰਦਾ, ਹੈ ਨਾ। ਮੇਰੇ ਚੇਤੇ ਆ ਮੈਂ ਬਾਥਰੂਮਾਂ 'ਚ ਪਿਆ, ਦਰਵਾਜ਼ਾ ਤੋੜ ਕੇ ਖੰਨੇ, ਹੈ ਨਾ, ਸਾਰੀ ਦਿਹਾੜੀ ਉਹ ਦਰਵਾਜ਼ਾ ਖੜਕਾਈ ਗਿਆ ਵੀ ਹੁਣ ਨਿਕਲਦਾ, ਫਿਰ ਉਹਨੇ ਦਰਵਾਜ਼ਾ ਤੋੜ ਕੇ ਕੱਢਿਆ। ਅੱਛਾ, ਹਾਂ ਮਤਲਬ ਉਸ ਤੋਂ ਬਾਅਦ ਵੀ ਫਿਰ ਵੀ ਮਤਲਬ ਨਹੀਂ ਤਾਂ ਬੰਦਾ, ਮਤਲਬ ਬੜੀ ਹੋਰ ਤਰ੍ਹਾਂ ਦੀ ਸਾਈਕੋਲੋਜੀ ਹੈ ਅਮਲੀ ਬੰਦੇ ਦੀ।